मगध बोल टीवी वेख रहे सारे ही दर्शकों का स्वागत। मैं नवजोत सिंह सतकोहा प्रोग्राम गुरमत फलसफा लैके आप जी की कचहरी में हाजिर होया हाँ। आप भली भांत जानते हो कि जो साडा प्रोग्राम है ये असी एक विशा चुन के उसनों गुरमत की रोशनी दे विच आप जी दे नाल विचार साझिया करते हैं। तो जो साडा अज का विशा है वह है किसानी संघर्ष, जो भारत की धरती से भारत के सारे किसानों वालों दिल्ली दी बरूहां ते बैठ के लड़िया जा रहा है। उस सारे संघर्ष को असीं गुरमत की रोशनी के वेखांगे। तो अज साडे नाल विचार दे लई पहुंचे हैं भाई साहब भाई अमरीत सिंह जी कठियाली, साबका हजूरी रागी श्री दरबार साहब अमृतसर। आओ सब तो पहला भाई साहब का स्वागत करते हैं। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। आप जी का बहुत बहुत धन्यवाद कि तुसीं अपना कीमती समा सानूं दिता। भाई साहब मेरा जो पहला सवाल है वो है कि भारत का हर किसान जिहड़ा जिन्हां कानूनों के खिलाफ दिल्ली दीआं बरूहां ते लड़ाई लड़ रहा है, जंग लड़ रहा है, वो तीन कानून है कि जिहड़े वो किहड़े बिल हन जिन्हां दे विरुद्ध इन्ना संघर्ष किसानां ने विढ़िया होया? जदों आपां गल करदे आ ना गुरबाणी पक्ष तों किसानी दी, हाँ जी, जिहदे प्रति जिहड़े तीन बिल ने किसान जदोजहद कर रहे दे वास्ते, गुरबाणी दी पंक्ति है किसानी किसान करे जीव लाए, मतलब कि अपने आप नूं समर्पित कर दिंदा बिल्कुल बिल्कुल किसानी दे पिछे पिछे अपना किसान। तो गुरबाणी कहिंदी जो आपां गुरमत दे एंगल तो देखते हैं कि हाल योग है उद्यम करे मेरा पुत धी खाए। वेखो आस वेखो कि किसान जिहड़ा है असीं आम किसानां दे बच्चे हाँ बिल्कुल बिल्कुल जी। तो जदों आपां वेखदे आ ना भी दो बजे उठना साढ़े फादर साहब ने जां होर पिंडां दे जिहड़े किसान सारे किसान नाल संबंधित ते खेती करनी फिर उहनूं पूरा ध्यान देना दे। बिल्कुल रूड़ी पाउणी हो ते सिस्टम बदल के लंघे महंगी महंगी दवाइयां आ गईयां ने, जमीनां भी जहरीलियां कर दित्तियां ने, पानी लाउणा फिर पूरा ख्याल रखना, बल्कि मन करके जिदा आपां कहिंदे ना कि जिदा गुरबाणी दी पंक्ति है कि जे तुसीं परमात्मा नाल जुड़ना चाहुंदे हो ते महाराज कहिंदे ने कि प्रभ की उस्तत करो संत मीत सावधान एकाग्र एकाग्र जीव। जिन्नी एकाग्रता तुसीं रखेगे हो परमात्मा दे नेड़े होण दी कोशिश करदे हो उन्नी एकाग्रता फसल दे विच किसान नूं इन्नी मेहनत करनी पैंदी है, मशक्कत करनी पैंदी है, ते फिर भी उहनूं पता नहीं कि छे महीने बाद मैनूं की मिलना, इहदे विच्चों मीह पै जाणा जां कुदरती कुरोपी की कुछ हो जाणा। हुण तुसीं नोट करियो भी इह हल जो जोत है उद्यम करे मेरा पुत धी खाए, उह कदे वास्ते है कि मेरे बच्चों की जिहड़ी जिंदगी है सौखी हो जाए रोज़मर्रा की जिंदगी। किसान मेहनत करता है, मन करके मेहनत करता है, तन करके मेहनत करता है, पूरा मन ला के एकाग्रता मेहनत करता, तो फिर वो सोचता है कि जो मेरे बच्चे है ये उन्हां दी जिहड़ी जिंदगी है सौखी हो जाएगी, उन्होंने दो रोज की रोटी मिल जाएगी। किसानी विच इन्ना ही है कि दो टाइम की रोटी पूरी हो जाए वड्डी गल है, तो सरकारां दीआं गलत नीतियां करके तो दो टाइम की रोटी की किसान ने रस्से का फंदा बनाया, खेत च गया तो अपने गल च पाया तो खुदकुशी कर ली, मतलब कि सरकारां ने कुछ कर दिता। ये जो तीन बिलों की गल की कि जिहड़ा लंबा अंदोलन किसानों का चला गया, ये किसानी की कबर पुट दिती है सेंटर सरकार ने, क्योंकि सरकार है जिहड़ी इन्हें ये है बाणिया की। हुण बाणिया नूं की पता कि किसान किन्नी मेहनत कर जिन्हें दुकाना पर बह के शेर लाल हुई है, तो ये सरकार दियाँ जिहड़ियां गलत नीतियां जिहड़े बिल इन्होंने कहा जी किसानों के फायदे वास्ते बनाए हैं। जब नोटबंदी की कह लगे जी असी काला धन वापस लाना, काला धन तो आप इतने नेड़े रहने सिलसिले उत्थे पिया वापस तो गया नहीं, पर जो अपने जो काले सूट ने चिट्टे कर ले तो लोगों को मिले तो उस खुदकुशियां हुई, लोग मरे क्योंकि लीडर नेता तो कोई मरिया नहीं, मरना तो नहीं ना जिदा कोई 100 50
लाख या पचास हज़ार रुपया जड़िया साड़िया बजुर्ग मातावान ने वो गठड़िया बन बन के रखे होया काला धन से दस रुपये भी रुपये पचास रुपये जोड़ के तो वह मरे आम गरीब लोग लैणा में लगे आम गरीब लोग तो ये जरा उदों भी कोई फायदा नहीं होया नुकसान होया हूँ जो अभी वेखते हैं कि किसानी बिल जड़ा है किसान कह रहे हैं कि ये साड़ी तुसी कवर पुट दिती है ये कवर तो असं पैने चाहते तो सरकार कह रही है यदा बड़ा फायदा यदा तो फायदा ही बड़ा किसान मालूम हो जाएगा किसान कह रहे हैं कि जी सूँ रियायत दिती है बेनीफिट दिता तुम वापस लै लो असी नहीं चाहते पर सरकार इस चीज़ पर अड़ी हुई है कि नहीं एक किसानी बिल जड़े ने तो फायदे वास्ते ने अं बनाए ने जितों के फायदे वास्ते होंगे रह लिया बिल्कुल भी ये तुम जो बिल बनाए है साढ़े वास्ते बनाए है तो सानू किसान कहते सू फायदा कोई नहीं पर कहते तो फायदा है तो जी इन्होंने फायदा देना किसानों तो उन्होंने सलाह पूछ लेंगे बिल्कुल किसान तो कहते हैं कि सू फायदा मिले ये खेती बड़ी धंधा जरा है साढ़े वास्ते लाहेवंद रह गया सरकार दिया नीतियां करके हरी क्रांति लिया वाला जो किसान जो अन्नदाता कहा जाता अज वो किसान रुल रहे हैं तो वो नुकसान इन्ना ज़्यादा हो चुका है कि वो साढ़े नौजवान बच्चे पूरे भारत का किसान जो इनकलाब जरा आया पंजाब धरती तो आया बिल्कुल हरियाणा ने साथ दिता पूरे भारत का अंदोलन बन गया पर सरकार की नीति इन्नी कुटी है कि वो कन्ना अभी तक जो नहीं सकती पता नहीं कि मजबूरी है किसान कह रहे हैं भी ये जो बिल है ये सा नुकसान दे सा साड़िया फसलों तो गर्क करेगा साड़िया नस्लों भी गर्क कर देगा मेरा अगला सवाल यही है कि सरकार ने इन्ना अड़गल रवैया क्यों अपनाया होया कुछ कारपोरेट घराणियों खुश करने के लिए उन्होंने खुशामद करने के लिए वो जो इन बिलों को रद्द कर ना रद्द कर अड़गल रवैया अपनाया होया है वो एक कादी जेद की ख्याल रखते तुम इस बारे गल है कि जेद इदा कि जो कारपोरेट घराने बड़े है ना इन्हों चोणा च फंड देंगे हूँ जोड़ा किसान दो रोज की रोटी नहीं जी पूरी होंगी वो इन्होंने कितों पैसे देगा उन्होंने उन्होंने को पैसा तो पैसे के नाल जिन्ने साढ़े मंत्री है या मिनिस्ट्री है जी मेरे तो इदा लगता जिदा प्रधानमंत्री ने भी उन्होंने अपना नौकर बनाया होंगे कि साडा तो नौकर है जिदा असं रहा कहोंगे उदा यह काम कर हूँ दो घराने ने थोड़े ये बनाए अपने वोट की है ए प्रधानमंत्री बने सरकार बने लोकतंत्र के सारे लोग जड़े ने इन्हें अपनी वोट का इस्तेमाल किया तो बहुमत नाल जताया ने सरकार को तो उन्होंने दो घराने हमें वोटा पाइया फायदा जोड़ा सरकार वो दे रही है सिर्फ दो आदमियों दो घराने तो पूरे भारत के जोड़े एक किसान है उन्हों की फसल तो उन्हों की नसल जी इन्हें दाद लग दी है सरकार की नीति मैं इदा लगती है कि जिदा लोग सरकार के गुलाम होंगे है मैं लगता है कि जी अज की सरकार है बीजेपी की सरकार ये दो घराण के मेरा ख्याल है कि गुलाम हो चुकी है ये लगता कि जिदा अडानी तो अबानी की नौकरी करनी होंगे इन्हों ये नहीं पता कि किसानों दाना जा रही है नौजवान बच्चे दाना चला गई उत्तर घर के घर जो लोग वेले हो गए जी माँ का बच्चा मरता पता दोनों होंगे पर यदि नीति इन्नी खोट है ये किसान के दर्द को समझ नहीं पा रही गुरु नानक पातशाह महाराज जी का शब्द है वो कहते हैं कि कल काती राजे कसाई धर्म पंखर उड रहा मेरा ख्याल धर्म का मखौटा तो पाया हुआ है तो धर्म की राजनीति करते हैं राम के नाँ के उत्ते रामचंद्र के नाँ के उत्ते राजनीति करते हैं भी वो साढ़े अवतार से पर ना तो राजनीति तो करते हैं पर जो धर्म पढ़िया हो इन्हों पता हो किसी मरद का दर्द कि आता है इस करके इन्हों अखा के हंझू उदों आते हैं जो कोई राजसभा या मैंबर पार्लीमेंट जो विधायकी देंगे ने वो भाई चालीस साल तो चंबड़िया हो राजसभा लोगों का खून पी पी के वो जाता तो प्रधानमंत्री की अखा चो हंझू आए हैं मगरमच्छ के हंझू पाए जा रहे हैं तो जो मावं के पुत मार रहे नित मार रहे इन्हें पुलिस ने गोलियां मार मार के बच्चे मार दिए ने है तो वो कोई उत्तर पुछगिछ नहीं वो प्रति सरकार का रवैया इन्ना सख्त है इदा लगता कि सरकार जी है ये दो घराने की नौकरी कर लेती है इदा लगता तो जो भारत के एक जय जवान तो जय किसान का नारा बड़ा मकबूल है वो मैं लगता है भी सिर्फ बोलों के रह गया सिर्फ जकारा के रह गया एक तो अमली रूप कोई नहीं दिता जाता तो नाल ही मैं दूसरा सवाल जोड़ना कि जय जवान जय किसान के नारे के कारपोरेट घराने का सियासत जान भी अपना हिस्सा पाते हैं जिस तरह किसानों का बेटा आर्मी के फौज भर्ती होकर देश की रक्षा करता बार्डर के उत्ते जाके
कि इन सियासतदाना कारपोरेट घराणियों के जी औलाद है कि वह अपनी जवानी जी देश के लिए लाँदी है, तुम्हें की ख्याल रखते हो? देखो जय जवान तो जय किसान, किसान का बेटा फौज जाता है बिल्कुल जी, तो बार्डर के उत्ते चीन का बार्डर है ज कोई बार्डर पाकिस्तान का है उत्थे राखी कौन कर रहा, जवान कर रहा, किसान जिहड़ा अंदोलन कर रहा है दिल्ली के आस पास पूरे भारत के, उन्होंने बच्चे जड़े ने वो अगे रख्या कर रहे देश की। तो अडानी का ज अंबानी का पुत ज पोतरा जड़ोतरा ये फौज थोड़ा जाएगा, ये तो लोग कहे जी असी तो जड़े देश की रख्या करने वाले उन्होंने कहते देश ध्रोही है। तो इन लोगों ने फौज ने जाना किसी मंत्री का ज मिनिस्टर का एम एल ए का कोई देखा कोई बच्चा जो फौज के कहते घर लाश आई हो कि फलाने मिनिस्टर का बच्चा वो बार्डर के उ शहीद हो गया, जदों अपने मौत जो घर च नहीं पता उदो मौत के दुख तो पता लगता है, जो बगाने घर के मौत मेरा ख्याल है कि जे इन मिनिस्टर के घर अपने घर सोक हो तो पता लगता कि मौत हो गई है, वो मावा के पुत इन्होंने कह देना है तमाशा लगता है, मतलब कि इन्हों वास्ते एक तमाशा है, इन्होंने वास्ते एक खेड है ना, तो इन्होंने अपने पुत मरने हैं ना, इन्हें कोटट कराने के उत्ते जाके बार्डर उत्ते कि राखी करनी देश की, मतलब कि किसान जड़ा है वो अंदोलन भी कर रहा अपने हक की खातर, मजदूर जड़ा है वो बेचारा वो भी संघर्ष कर रहा भी किसान की जो जमीन बची रहेगी वो जमीन च मैं दिहाड़ी ला के अपना पेट से पालना कर लाँगा, है तो मजदूरी वास्ते ना, एक अपनी दो रोज की रोटी वास्ते जदोजहद कर रहा किसान, जो हक सानू बाबा बंदा सिंह बहादुर ने दिते से उन्हें वेख्या, उन्हें कहा भी जी जमीन ने, तो सिखों का पहला राजा है बाबा बंदा सिंह बहादुर, उन्हें कहा भी जी जमीन ने भी ये कौन कहते जो बहुत ने, कहते ये मजदूर ने, कहता भी जे अच्छा जे बहुत ने वो मजदूर है तो ये लोग मामे लगते हैं जे जे मतलब कि अपने माल कमा के बैठे ने, उस टाइम तो बाबा बंदा सिंह बहादुर ने जमीन किसानों हक दिते से जो हक अच खोए जा रहे हैं, तो किसान जरा तो लक तोड़िया जा रहा, किसान का बच्चा बार्डर पर मर रहा तो लाशा नित आदियाँ बच्चा किसान का ता भी किसान देश तो ही है, तो अडानी तो अबानी सारे जिन्हें सरकारी अदारे है वो सरकार बेच बेच के तो इन्हों के ढिड भर रही है, ये फिर भी कहते हैं कि असी देश के वफादार हैं, जोड़े देश देश धोख मान वाले हैं वो देश के वफादार हैं, तो जोड़े देश प्रति अपन जाना दे रहे हैं अपने बच्चे कुर्बान कर रहे हैं तो फिर उन्होंने अंदोलन करने पै रहे हैं, उन्होंने कहा जाए कि देश ध्रोही है आल जी सरकार की नीति है। मेरा अगला सवाल भी यही देश ध्रोही के संबंध में है कि जोड़ा अजक साढ़े देश भारत के एक देश ध्रोही का अवार्ड दिता जाता है, कौन देश ध्रोही है वो बारे तुम की विचार रखते भी किधर वहन तुर तुरै? नोट करियो किन्ने संत ने चोले पा के तुरे करे भगवें कुछ जेलों के भी ने, एक राम रहीम है, एक आसू राम जो आसू राम तो आसा राम बनया है जो छोटी जी बच्ची के नाल कदर भी कई किए ने अंदर दिते हुए ने, होर योजे सात भगवें कपड़े वाले बड़े ने जोड़े अंदर दिते हुए हैं, मतलब कि बलात् करते केसा के कतल किए हुए इन्होंने, तो ये सरकार की सरप्रस्ती से पलते ने ये गुंडे, मतलब कि एक धर्म का पहरावा पा के तो ये गुंडे पलते ने, बाद सरकार को पता लग जाता हूँ सानू हाथ पाने लग जाता फिर अंदर दिता जाता, ये जिन्ने साध जिन चर सरकार की सरप्रस्ती हेट चलते हैं उन फिर उन्होंने पता लगता भी साढ़े मुठ जो थोड़ा जहाँ भी तं चकते हैं तो सरकार वास्ते, हूँ जोड़ा हक की गल करेगा वो इन्होंने चंगा नहीं लगता, जोड़े अपनी देश तो जिन्हें हक की गल की है जिन्हें जागृति लिया है उन्होंने इन्होंने हमेशा कह दिता कि देश तो ही है, जो कोई भुख मरना मर रहा है रोज़मर्रा की रोटी वास्ते जदोजहद कर रहा है वो इन्होंने देश तो ही लग रहा, जो कह रहा कि ये मैनू आ जो तीन कानून बनाए ने साढ़े वास्ते सही नहीं है, फिर जो आप गल करते हैं भी ये जी देश ध्रोही की जड़ा बंदा सरकार के खिलाफ बोलेगा, अपने हाईकोर्ट ने भी गल कही है कि सरकार के खिलाफ बोलना वो कई कई जजों की जमीर की जी जागती है तो बहुत लिखी हुई है, हूँ जज की सरकार लाने दिन हूँ ये गल देखो कि वह जड़ा लोगों के हकों की गल करेगा जिन्होंने कानून पढ़ना होंगे जो कानूनी गल करेगा तो सरकार कहती है भी यह बंदे सानू चाहिए नहीं ये तो कोई जागृति है वो तो कोई कोई बहाना पा के उन्होंने देश तो ही वो ला के ये लाते हैं हमेशा लाते हैं लड़की पिछले मैंने ना नहीं याद हूँ जवान तो ही है नवदीप देश तो नहीं वो दूसरी कुड़ी से नवदीप का तो केस होर से तो वह लड़की के उत्ते भी उन्होंने जज ने गल स्टेटमेंट दी है भी आप तरीका भी जड़ा बंदा सरकार के खिलाफ बोलेगा
बलात्कारी बैठे ने, कोई गुंडे बैठे ने, कोई बदमाश बैठे ने, कोई लुटेरे बैठे ने। हुण जिन्ने लुटेरे बदमाश गुंडे सरकार चलाउण डए आ उह कहिंदे ने कि असीं देश दे वफादार आ, ते जिहड़े बेचारे रोजमर्रा दे दो दी रोटी वास्ते तुरे फिरदे आ उह जी देश द्रोही हो गए ने, सरकार दी ते नीति आ। ਅਤੇ ਇਸ ਸੰਘਰਸ਼ ਕਿਸਾਨੀ ਸੰਘਰਸ਼ ਦੇ ਵਿੱਚ ਅਸੀਂ ਦੇਖਿਆ ਕਿ ਸ਼ੁਰੂ ਬਿਲਕੁਲ ਬਜ਼ੁਰਗਾਂ ਨੇ ਕੀਤਾ, ਪਰ ਜਦੋਂ ਨੌਜਵਾਨ ਤਬਕਾ ਇਸ ਦੇ ਨਾਲ ਜੁੜਿਆ ਉਸ ਤੋਂ ਬਾਅਦ ਇਹ ਸੰਘਰਸ਼ ਨੇ ਕਾਫੀ ਤੇਜ਼ੀ ਅਤੇ ਕਾਫੀ ਮਜ਼ਬੂਤੀ ਪਕੜੀ। ਅਤੇ ਉਹ ਨੌਜਵਾਨਾਂ ਦੇ ਵਿੱਚੋਂ ਦੋ ਨਾਂ ਬੜੇ ਉੱਭਰ ਕੇ ਸਾਹਮਣੇ ਆਏ, ਇੱਕ ਲੱਖਾ ਸਧਾਣਾ ਅਤੇ ਦੀਪ ਸਿੱਧੂ ਦਾ। ਅਤੇ ਮੁੰਡਿਆਂ ਨੇ ਵਾਕਿਆ ਹੀ ਕਾਬਲੇ ਤਾਰੀਫ ਕੰਮ ਕੀਤਾ ਕਿ ਯੂਥ ਸਾਰੇ ਪੰਜਾਬ ਦੇ ਯੂਥ ਨੂੰ ਜੋੜਿਆ, ਹਰਿਆਣੇ ਦੇ ਯੂਥ ਨੂੰ ਜੋੜਿਆ। ਪਰ ਉਸ ਤੋਂ ਬਾਅਦ ਕਿਉਂ ਇਹ ਸਰਕਾਰ ਦਾ ਨਿਸ਼ਾਨਾ ਬਣ ਗਏ ਕਿ ਉਹਨਾਂ ਨੂੰ ਇੱਦਾਂ ਟਾਰਗੇਟ ਕੀਤਾ ਸਰਕਾਰ ਨੇ, ਉਹਨਾਂ ਉੱਤੇ ਇਨਾਮ ਰੱਖਣੇ ਪਏ? ਗੈਰ ਜਿਹੜਾ ਦੀਪ ਸਿੱਧੂ ਆ ਵਕੀਲ ਹੈ, ਉਹਨੂੰ ਭਾਰਤ ਦੇ ਸੰਵਿਧਾਨ ਦੀ ਨੌਲੇਜ ਹੈ, ਵਕੀਲ ਹੈ, ਬਿਲਕੁਲ ਉਹਨੂੰ ਜਾਣਕਾਰੀ ਹੈ। ਹੁਣ ਸਰਕਾਰ ਨੂੰ ਪੁੱਛੇ, ਸਭ ਤੋਂ ਪਹਿਲਾਂ ਜਦੋਂ ਬਜ਼ੁਰਗ ਸਾਡੇ ਸੜਕਾਂ 'ਤੇ ਆਏ ਅਤੇ ਨੌਜਵਾਨਾਂ ਨੇ ਕੁਦਰਤੀ ਗੱਲ ਸੀ ਵੀ ਜਿਹੜੀ ਬਜ਼ੁਰਗ ਸਾਡੀਆਂ ਫਸਲਾਂ ਅਤੇ ਨਸਲਾਂ ਵਾਸਤੇ ਲੜਦੇ ਆ, ਅਤੇ ਨੌਜਵਾਨਾਂ ਕਿਹਾ ਵੀ ਆਪਾਂ ਬਜ਼ੁਰਗਾਂ ਨੂੰ ਧੱਕੇ ਖਾਣ ਦਾ, ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਬਜ਼ੁਰਗ ਬਜ਼ੁਰਗਾਂ ਨੇ ਆਪਣਾ ਫਰਜ਼ ਅਦਾ ਕੀਤਾ। ਅਤੇ ਉਹ ਜਿਹੜੇ ਬਜ਼ੁਰਗ ਸਾਡੇ ਉੱਥੇ 2 ਮਹੀਨੇ ਬੈਠੇ ਰਹੇ ਪੰਜਾਬ ਦੀ ਧਰਤੀ 'ਤੇ, ਹਮੇਸ਼ਾ ਇਹ ਗੱਲ ਰਹੀ ਹੈ, ਪ੍ਰੋਫੈਸਰ ਪੂਰਨ ਸਿੰਘ ਨੇ ਬੜਾ ਪਿਆਰੇ ਬੋਲ ਆਖੇ, ਉਹ ਕਹਿੰਦਾ ਕਿ ਪਿਆਰ ਨਾਲ ਇਹ ਕਰਨ ਗੁਲਾਮੀ ਟੈ ਨਾ ਮੰਨ ਕਿਸੇ ਦੀ, ਇਹ ਪੰਜਾਬ ਦੇ ਗੱਭਰੂ ਦੀ ਨਿਸ਼ਾਨੀ ਹੈ। ਹੁਣ ਤਾਂ ਪੂਰ ਅਤੇ ਪੂਰੇ ਭਾਰਤ ਔਰ ਪੱਤ ਜਾਗਿਆ ਪਿਆ ਨਾ, ਤੇਰਾ ਇਨਕਲਾਬ ਹਮੇਸ਼ਾ ਪੰਜਾਬ ਤੋਂ ਆਇਆ, ਪੰਜਾਬ ਛੋਟਾ ਜਿਹਾ। ਉਹ ਕਹਿੰਦਾ ਕਿ ਪਿਆਰ ਨਾਲ ਤਾਂ ਗੁਲਾਮੀ ਕਰ ਦਿੰਦੇ ਨੇ, ਅਤੇ ਫਿਰ ਇਹ ਜਣੇ ਖਾਣੇ ਦੀ ਕੋਈ ਆਕੜ ਵਿਖਾਵੇ ਨਾ, ਅਤੇ ਇਹ ਪਰਵਾਹ ਨਹੀਂ ਕਰਦੇ, ਕਿਉਂਕਿ ਹਿਸਟਰੀ ਹੈ ਸਾਡੀ, ਕਿਉਂਕਿ ਹਮੇਸ਼ਾ ਹੀ ਸਿੱਖ ਇਹ ਗੱਲ ਕਹਿੰਦਾ ਪਿਆ ਹੈ ਵੀ ਇਹ ਧੁਰੋਂ ਦਰਗਾਹੋਂ ਲਈ ਪਾਤਸ਼ਾਹੀ ਸ਼੍ਰੀ ਸਤਿਗੁਰ ਕੇ ਬਖਸ਼ਿਆ, ਵੀ ਜਿਹੜੀਆਂ ਇਹ ਬਾਦਸ਼ਾਹੀਆਂ ਨੇ, ਜਿਹੜੀਆਂ ਇਹ ਬਖਸ਼ਿਸ਼ਾਂ ਨੇ, ਜਿਹੜੀਆਂ ਰਹਿਮਤਾਂ ਨੇ, ਧੁਰੋਂ ਦਰਗਾਹੋਂ ਗੁਰੂ ਦੇ ਰਾਹੀਂ ਸਾਨੂੰ ਆਈਆਂ ਅਕਾਲ ਪੁਰਖ ਦੁਨਿਆਵੀ ਬੰਦੇ ਨੇ ਨਹੀਂ ਦਿੱਤੀਆਂ। ਅਤੇ ਇਸ ਕਰਕੇ ਐਰੇ ਗੈਰਤ ਦਾ ਦੇ ਅਸੀਂ ਪਰਵਾਹ ਨਹੀਂ ਕਰਦੇ। ਅਤੇ ਇਸ ਕਰਕੇ ਇਹ ਜਿਹੜੇ ਪੰਜਾਬ ਦੇ ਨੌਜਵਾਨ ਸੀ, ਜਦੋਂ ਇਹਨਾਂ ਨੂੰ ਪਤਾ ਸੀ ਵੀ ਸਾਡੇ ਬਜ਼ੁਰਗ ਸਾਡੀਆਂ ਫਸਲਾਂ ਸਾਡੀਆਂ ਅਸਲਾਂ ਵਾਸਤੇ ਲੜ ਰਹੇ ਆ, ਇਹ ਦੋ ਨੌਜਵਾਨਾਂ ਨੇ ਉਸ ਟਾਈਮ ਦੇ ਉੱਤੇ ਨੌਜਵਾਨਾਂ ਨੂੰ ਪ੍ਰੇਰਿਆ, ਅਤੇ ਇਹਨਾਂ ਦੇ ਪਿੱਛੇ ਜਵਾਨੀ ਲੱਗੀ, ਕਿਉਂਕਿ ਇਹਨਾਂ ਕੋਲੋਂ ਇਹ ਲੜਕੇ ਇਹ ਨੌਲੇਜ ਨਾਲ ਕੋਲ ਪਾਕਿਸਤਾਨ ਕੋਲ ਨੌਲੇਜ ਆ, ਔਰ ਦੀਪ ਸਿੱਧੂ ਵਕੀਲ ਹੈ। ਅਤੇ ਜਦੋਂ ਲੋਕ ਇਹਨਾਂ ਨਾਲ ਤੁਰੇ ਤੇ ਇਹਨਾਂ ਬਜ਼ੁਰਗਾਂ ਨੂੰ, ਫਿਰ ਜਿਹੜੇ ਕਹਿੰਦੇ ਅਸੀਂ ਉੱਥੇ ਬੈਠ ਜਾਵਾਂਗੇ, ਉਹਨਾਂ ਨੂੰ ਲੈ ਕੇ ਮੇਰੇ ਦਿੱਲੀ ਪਹੁੰਚੇ ਆ। ਹੁਣ ਇਹ ਜਿਹੜੀ ਸਰਕਾਰਾਂ ਹੁੰਦੀਆਂ ਨੇ ਅਤੇ ਏਜੰਸੀਆਂ ਹੁੰਦੀਆਂ ਅਤੇ ਨੀਤ ਹੁੰਦੀ ਹੈ ਵੀ ਕਿਹੜੇ ਬੰਦੇ ਲੀਡ ਕਰ ਰਹੇ ਆ, ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਹ ਜਿਹੜੇ ਮੁੰਡੇ ਆ ਇਹ ਸੰਘਰਸ਼ ਨੂੰ ਕਾਫੀ ਦੂਰ ਤੱਕ ਲੈ ਜਾਣਗੇ, ਔਰ ਇਹਨਾਂ ਕੋਲੋਂ ਇਹ ਨੌਲੇਜ ਜਾਣਕਾਰੀ ਹੈ। ਅਤੇ ਸਰਕਾਰ ਦੀ ਨੀਤੀ ਸੀ ਪਹਿਲਾਂ ਇਹਨਾਂ ਨੂੰ ਇਹ ਵੈਸੇ ਵੀ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀਆਂ ਜੀ ਜੀ, ਅਤੇ ਫਿਰ ਇਹਨਾਂ ਨੇ ਹੁਣ ਇਹਨਾਂ ਦੀ ਇੱਕ ਬਹਾਨਾ ਇਹਨਾਂ ਨੇ ਜਿਹੜਾ ਖੜਿਆ ਉਹਦੇ ਵਿੱਚ ਜੋ ਕੁਛ ਇਹਨਾਂ ਕੀਤਾ ਉਹ ਤੁਹਾਡੇ ਸਾਹਮਣੇ ਹੈ, ਜੋ ਕੁਛ ਇਹਨਾਂ ਕਰ ਰਹੇ। ਉਹਨਾਂ ਨੌਜਵਾਨਾਂ ਦਾ ਯੋਗਦਾਨ ਤਾਂ ਬਹੁਤ ਵੱਡਾ ਹੈ, ਇਹ ਸਾਡੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਮੇਰਾ ਖਿਆਲ ਹੈ ਵੀ ਉਹ ਖਿਆਲ ਰੱਖਣਾ ਚਾਹੀਦਾ ਕਿ ਇਹ ਬੱਚੇ ਤੁਹਾਡੇ ਆ ਅਤੇ ਇਹ ਬੱਚਿਆਂ ਦੀ ਬਦੌਲਤੇ ਤੁਸੀਂ ਅੱਗੇ ਆਇਓ, ਇਹ ਖੁੰਡੇ ਫੜ ਕੇ ਆਪਾਂ ਕਿਹੜਾ ਚੱਲ ਰਹੇ ਸੀ। ਮੇਰਾ ਇਹ ਸਵਾਲ ਹੈ ਕਿ ਜੇ ਸਰਕਾਰ ਨੇ ਤਾਂ ਉਹਨਾਂ ਦੇ ਨਾਲ ਨੌਜਵਾਨਾਂ ਦੇ ਨਾਲ ਜੋ ਧੱਕਾ ਕਰਨਾ ਸੀ ਉਹ ਤਾਂ ਸਾਨੂੰ ਪਹਿਲਾਂ ਪਤਾ ਸੀ, ਪਰ ਜਿਹੜਾ ਆਪਣੀਆਂ ਜਥੇਬੰਦੀਆਂ ਆਪਣੇ ਕਿਸਾਨ ਲੀਡਰ ਨੇ ਜੋ ਉਹਨਾਂ ਨੂੰ ਵਿਰੋਧੀ ਦਾ ਲੇਬਲ ਲਾ ਕੇ ਉਹਨਾਂ ਨੂੰ ਗਦਾਰ ਪੇਸ਼ ਕੀਤਾ, ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਕਿੱਦਾਂ ਰੱਖਦੇ ਹੋ ਵੀ ਕੀ ਸੋਚ ਉਹਨਾਂ ਨੇ ਸੋਚੀ ਕਿਸਾਨ ਲੀਡਰਾਂ ਦੀ? ਦੇਖੋ ਗੱਲ ਇਹ ਆ ਕਿ ਹਮਕੋ ਆਪਣੇ ਹੋਏ ਮਾਰਾ ਗਿਆਰੋਂ ਮੈਂ ਕਹਾਂ ਦਮ ਥਾ, ਮੇਰੀ ਕਿਸ਼ਤੀ ਵਾਹਾਂ ਡੁੱਬਦੀ ਜਹਾਂ ਪਾਣੀ ਕਮ ਥਾ। ਦੁਸ਼ਮਣ ਦਾ ਸਾਨੂੰ ਪਤਾ ਕਿ ਸਾਡੇ 'ਤੇ ਵਾਰ ਕਰੇਗਾ, ਪਰ ਜਦੋਂ ਆਪਣਾ ਵਾਰ ਕਰਦਾ ਦੁੱਖ ਉਦੋਂ ਹੁੰਦਾ। ਗੱਲ ਇਹ ਵੀ ਇਹ ਬਜ਼ੁਰਗ ਕਿਸਾਨ ਜਥੇਬੰਦੀਆਂ ਜਿਹਨਾਂ ਨੂੰ ਪਤਾ ਸੀ ਕਿ ਨੌਜਵਾਨ ਸਾਨੂੰ ਦਿੱਲੀ ਦੀਆਂ ਬਰੂਹਾਂ 'ਤੇ ਲੈ ਕੇ ਆਏ ਨੇ, ਕੋਈ ਸ਼ੱਕ ਨਹੀਂ, ਇਹ ਸਾਡੀ ਰੀੜ ਦੀ ਹੱਡੀ ਹੈ, ਕਿਉਂਕਿ ਜਿਹੜੇ ਨੌਜਵਾਨ ਹੁੰਦੇ ਰੀੜ ਦੀ ਹੱਡੀ ਹੁੰਦੀ ਹੈ। ਅਤੇ ਇਹਨਾਂ ਨੌਜਵਾਨਾਂ ਦੀ ਬਦੌਲਤ ਅਸੀਂ ਆਏ ਹਾਂ, ਅਤੇ ਇਹ ਬੱਚੇ ਸਾਡੀ ਅਗਵਾਈ ਵੀ ਕਬੂਲ ਰਹੇ ਹੈ। ਬਿਲਕੁਲ। ਅਤੇ ਜੇ ਇਹ ਬੱਚੇ ਉੱਥੇ ਲਾਲ ਕਿਲੇ 'ਤੇ ਪ੍ਰੋਗਰਾਮ 'ਤੇ ਕਿਸਾਨ ਦੇ ਜਥੇਬੰਦੀ ਦਿੱਤਾ ਇਹਨਾਂ ਨਾ ਦਿੰਦੀਆਂ 26 ਤਰੀਕ ਨੂੰ 26 ਜਨਵਰੀ ਨੂੰ ਨਾ ਪ੍ਰੋਗਰਾਮ ਲੀਕ ਦੇ, ਪਰ ਪਤਾ ਤਾਂ ਆਹੀ ਬਣੇ ਅਸੀਂ ਕਹਿੰਦੇ ਹਾਂ ਵੀ ਅਸੀਂ ਇੰਨੇ ਲੋਕ ਉੱਥੇ ਲੈ ਕੇ ਆਉਣੇ ਨੇ ਇਕੱਠੇ ਕਰਨੇ ਨੇ। ਅਤੇ ਜੇ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਸਭ ਤੋਂ ਪਹਿਲਾਂ ਤਾਂ ਜਿਹੜੇ ਲਾਲ ਕਿਲੇ ਦੀ ਗੱਲ ਕਰਦੇ ਨਾ, ਉਹ ਤਾਂ ਇਹਨਾਂ ਵੈਸੇ ਵੇਚ ਛੱਡੇਗਾ, ਉਹ ਤਾਂ ਅੰਬਾਨੀ ਘਰਾਂ ਨੇ ਵੇਚਿਆ ਹੋਇਆ, ਉੱਥੇ ਤੋਂ 100 ਰੁਪਈਆ 200 ਰੁਪਈਆ ਟਿਕਟ ਲੱਗਦੀ ਜਾਣ ਦੀ। ਅਤੇ ਲਾਲ ਕਿਲਾ ਉਹੀ ਹੈ ਜਿੱਥੇ ਇਹਨਾਂ ਦੇ ਬਥੇਰੇ ਜ਼ੁਲਮ ਹੁੰਦੇ ਸੀ, ਉੱਥੇ ਤਿਰੰਗਾ ਲਹਿਰਾਇਆ ਗਿਆ, ਅਤੇ ਤਿਰੰਗਾ ਜਿਹੜਾ ਲਹਿਰਾਇਆ ਉਹ ਹੈ ਵੀ ਤਿੰਨ ਇੱਥੇ ਤਿੰਨ ਨਸਲਾਂ ਵਾਸਤੇ, ਹਿੰਦੂ ਮੁਸਲਿਮ ਅਤੇ ਸਿੱਖ ਇਸਾਈ।
ਹੁਣ ਗੱਲ ਆ ਵੀ ਉਹ ਆਪਾਂ ਗੱਲ ਕਰ ਰਹੇ ਸੀ ਕਿ ਜਿਹੜੇ ਨੌਜਵਾਨ ਪ੍ਰਤੀ ਬਜ਼ੁਰਗਾਂ ਨੇ ਜਿਹੜਾ ਉਹਨਾਂ ਨੂੰ ਉਹਨਾਂ ਦਾ ਸਾਥ ਦਿੱਤਾ ਹੈ ਬਹੁਤ ਗਲਤ ਕੀਤਾ ਬਜ਼ੁਰਗਾਂ ਨੇ ਕਿਉਂਕਿ ਪੁੱਤ ਕਪੁੱਤ ਹੋ ਜਾਂਦਾ ਹੁੰਦਾ ਮਾਪੇ ਮਾਪੇ ਨਹੀਂ ਦਿੰਦੇ ਇਹ ਬਜ਼ੁਰਗਾਂ ਦੀ ਗਲਤੀ ਸੀ ਪਰ ਵੈਸੇ ਚੁੜੁਨੀ ਦਾ ਬਿਆਨ ਆਇਆ ਕਿ ਬੱਚੇ ਸਾਡੇ ਨੇ ਅਸੀਂ ਗੱਲ ਨਾ ਲਵਾਂਗੇ ਹੁਣ ਤਾਂ ਸਾਰੇ ਆਪਣੇ ਬਿਆਨ ਬਦਲ ਕੇ ਅੱਛਾ ਹੁਣ ਇਹ ਆ ਰਹੇ ਕੁਛ ਕੁਛ ਕਾਮਰੇਡ ਜਿੱਥੇ ਬੰਦੀ ਆਇਆ ਇਹਨਾਂ ਵਿੱਚ ਉਹਦੀ ਗਲਤੀ ਇੱਦਾਂ ਦੀ ਹੁੰਦੀ ਹੈ ਚਲੋ ਉਹ ਆਪਣੇ ਸੋਚ ਆਪਣੇ ਮਸਲੇ ਹੁੰਦੇ ਉਹਨਾਂ ਦੇ ਕਈ ਗੱਲਾਂ ਹੁੰਦੀਆਂ ਅਸੀਂ ਕਹਿੰਦੇ ਵੀ ਮੇਨ ਹੈ ਕਿ ਇਹ ਬਿੱਲ ਰੱਦ ਹੋਣੇ ਅਤੇ ਮਸਲੇ 'ਤੇ ਧਿਆਨ ਰਹੇ ਹਾਂ ਬਿਲਕੁਲ ਬਿਲਕੁਲ ਕੇਂਦਰ 'ਤੇ ਰਹੇ ਧਿਆਨ ਹੁਣ ਉਹ ਮੁੰਡਾ ਜਿਹੜਾ ਦੀਪ ਸਿੱਧੂ ਹੈ ਉਹਦਾ ਉੱਥੇ ਲੜਕੇ ਚਲ ਗਏ ਨੇ ਨੌਜਵਾਨ ਅਤੇ ਚਲ ਗਏ ਤੁਸੀਂ ਵੇਖਿਆ ਪਰ ਹਾਥਰਸ ਦੇ ਵਿੱਚ ਇੱਕ ਬੱਚੀ ਦਾ ਕਤਲ ਕਰ ਦਿੱਤਾ ਠਾਗਰਾਂ ਦੇ ਲੜਕਿਆਂ ਨੇ ਉਹ ਲੜਕੀ ਨੂੰ ਮਾਰ ਦਿੱਤਾ ਉਹਦਾ ਰੇਪ ਕਰਕੇ ਅਤੇ ਜਿਹਨੂੰ ਆਪਾਂ ਜੋਗੀ ਕਹਿੰਦੇ ਹਾਂ ਜੋਗੀ ਦਾ ਮਤਲਬ ਜੋੜਨਾ ਹੁਣ ਯੂਪੀ ਦਾ ਮੁੱਖ ਮੰਤਰੀ ਜੋਗੀ ਹੈ ਜਿਹੜਾ ਮੰਦਰ ਦਾ ਪੁਜਾਰੀ ਸੀ ਉਹਨੇ ਧਰਮ ਵੀ ਪੜਿਆ ਹੋਵੇਗਾ ਜਿਹੜਾ ਮੰਦਰ ਦਾ ਪੁਜਾਰੀ ਰਿਹਾ ਹੁਣ ਉਹ ਬੰਦਾ ਕਹਿੰਦਾ ਕੋਈ ਠਾਗਰਾਂ ਦੇ ਲੜਕਿਆਂ ਦਾ ਖੂਨ ਗਰਮ ਹੁੰਦਾ ਇੱਕ ਮੁੱਖ ਮੰਤਰੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਤੁਸੀਂ ਇਨਸਾਫ਼ ਕਿੱਥੋਂ ਆਸ ਰੱਖੀ ਗਏ ਹੁਣ ਇਹ ਜਿਹੜੇ ਨੌਜਵਾਨ ਹੈ ਇਹਨਾਂ ਨੇ ਜਾ ਕੇ ਤਿਰੰਗਾ ਥਰਾ ਪੁੱਟ ਦਿੱਤਾ ਨਾਲੇ ਦੇਸ਼ ਵਾਸਤੇ ਸਭ ਤੋਂ ਕੁਰਬਾਨੀਆਂ ਦੇ ਵੱਧ ਅਸੀਂ ਕਰਦੇ ਜਦੋਂ ਚਾਈਨਾ ਦੇ ਸੈਂਟਰ ਦੇ ਉੱਤੇ ਜਦੋਂ ਚਾਈਨਾ ਦੇ ਬਾਰਡਰ ਦੇ ਉੱਤੇ ਇਹ ਜਦੋਂ ਉਹਨਾਂ ਨੇ ਵੇਖਿਆ ਵੀ ਸਾਡੇ ਬੰਦੇ ਮਾਰ ਦਿੱਤੇ ਨੇ ਫੌਜੀ ਮਰੇ ਸੀ ਵਿਚਾਰੇ ਮਾਵਾਂ ਦੇ ਪੁੱਤ ਅਤੇ ਉਦੋਂ ਪਿਓਰ ਝੰਡਾ ਨਿਸ਼ਾਨ ਸਾਹਿਬ ਦਾ ਆਪਣੇ ਫੌਜਾਂ ਲੈ ਗਈਆਂ ਉੱਥੇ ਉਦੋਂ ਕਿਉਂ ਨਹੀਂ ਬੇਦਬੀ ਹੋ ਗਈ ਅਸਲ ਵਿੱਚ ਦੇਸ਼ ਧਰੋਹੀ ਜਿਹੜੇ ਆ ਨਾ ਦੇਸ਼ ਧਰੋਹੀ ਹੁੰਦੇ ਆ ਉਹ ਲੋਕ ਜਿਹੜੇ ਸੰਵਿਧਾਨ ਦੀ ਸਹੁੰ ਖਾਂਦੇ ਆ ਕਸਮ ਖਾਂਦੇ ਆ ਫਿਰ ਨੀਤ ਰੱਖਦੇ ਨੇ ਕੋਰਟ ਵਿੱਚ ਵੀ ਆਪਾਂ ਜਿਹੜੇ ਘੱਟ ਗਿਣਤੀ ਉਹਨਾਂ ਦਾ ਕਤਲ ਕਰਨਾ ਘੱਟ ਗਿਣਤੀਆਂ ਦੇ ਘਰਾਂ ਨੂੰ ਅੱਗ ਲਾ ਕੇ ਸਾੜਨਾ ਉਹਨਾਂ ਦੇ ਬੱਚਿਆਂ ਨੂੰ ਮਾਰਨਾ ਦੰਗੇ ਫਸਾ ਫਿਰ ਦੰਗਿਆਂ ਦਾ ਨਾਂ ਦੇ ਦੇਣਾ ਅਤੇ ਪੁਲਿਸ ਦੀ ਹਮਾਇਤ ਲੈ ਲੈਣੀ ਲੱਗੀ ਅਸਲ ਵਿੱਚ ਦੇਸ਼ ਧਰੋਹੀ ਉਹ ਲੋਕ ਹੁੰਦੇ ਨੇ ਜਿਹੜੇ ਆਪਣੇ ਦੇਸ਼ ਵਾਸੀਆਂ ਦੇ ਵਿੱਚ ਜਿਹੜੇ ਲੋਕਤੰਤਰ ਦਾ ਹਿੱਸਾ ਨਾ ਲੋਕ ਰਹਿੰਦੇ ਨੇ ਉਹਦੇ ਵਿੱਚ ਅਤੇ ਉਹ ਘੱਟ ਗਿਣਤੀ ਨੇ ਅਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਮਰਵਾਉਣਾ ਸੜਕੂ ਫਿਰ ਕਾਬਰਸਤੀ ਫੈਲਾਉਣੀ ਅਸਲ ਵਿੱਚ ਦੇਸ਼ ਧਰੋਹੀ ਇਹ ਲੋਕ ਹੁੰਦੇ ਨੇ ਇੱਦਾਂ ਨਾ ਪੰਜਾਬੀ ਦੀ ਕਹਾਵਤ ਕਹਿੰਦੇ ਰਾਣੀ ਨੂੰ ਕੌਣ ਕਹੇ ਅੱਗਾ ਢੱਕ ਹੁਣ ਇਹਨਾਂ ਕੋਲ ਤਾਕਤ ਹੈ ਜਿਹੜੇ ਕਹਿੰਦੇ ਨਾ ਦੇਸ਼ ਦੇ ਵਫ਼ਾਦਾਰ ਆ ਅਸਲ ਵਿੱਚ ਦੇਸ਼ ਧਰੋਹੀ ਤੇ ਨੇ ਅਦਲੀ ਜੀ ਕਿਸ ਕੀ ਕੁਛ ਇਹਨਾਂ ਕੀਤਾ ਤਾਂ ਪਹਿਲਾਂ ਹੀ ਕਰਦੇ ਰਹੇ ਆ ਕਹਿਣ ਤੋਂ ਭਾਵ ਹੈ ਕਿ ਜਿਹੜੇ ਹੁਣ ਇਹ ਉਹ ਬੱਚਿਆਂ ਦੀ ਉੱਥੇ ਝੰਡਾ ਨਿਸ਼ਾਨ ਸਾਹਿਬ ਦਾ ਨਿਸ਼ਾਨ ਸਾਹਿਬ ਅਤੇ ਉਹ ਹੈ ਨਿਸ਼ਾਨ ਹੈ ਜਿੱਥੇ ਕਹਿੰਦੇ ਨੇ ਵੀ ਇਹ ਗੁਰੂ ਘਰ ਦਾ ਨਿਸ਼ਾਨ ਹੈ ਅਤੇ ਗੁਰੂ ਨਾਨਕ ਦਾ ਘਰ ਹੈ ਇੱਥੋਂ ਪ੍ਰਸ਼ਾਦਾ ਮਿਲ ਜਾਣਾ ਰਾਤ ਰਾਣੀ ਜਗ੍ਹਾ ਮਿਲ ਵੀ ਆ ਜੇ ਕਿਸੇ ਧਰਮ ਹੁਣ ਸਾਡੇ ਕੋਲ ਉੱਥੇ ਗੁਰਦੁਆਰਾ ਕਿਸੇ ਪੁੱਛ ਜਾਂਦਾ ਵੀ ਹਿੰਦੂ ਆਇਆ ਕਿ ਸਿੱਖ ਆਇਆ ਮੁਸਲਮਾਨ ਆਇਆ ਇੱਥੇ ਤਾਂ ਸਾਰੇ ਪ੍ਰਸ਼ਾਦਾ ਬਣੇ ਸ਼ਬਦ ਨਾਲ ਕਿੰਨਾ ਕਿੰਨਾ ਚਿਰ ਰਹਿ ਕੇ ਚਲਾ ਜਾਂਦੇ ਹੁਣ ਉਹ ਝੰਡਾ ਜੀ ਉੱਥੇ ਲੱਗ ਗਿਆ ਇੱਕ ਦੂਜੇ ਨੇ ਬੰਨੇ ਦੂਜੇ ਬੰਨੇ ਬਾਂਸ ਕੱਢਿਆ ਹੋਇਆ ਤਾਂ ਉੱਥੇ ਮੁੰਡਿਆਂ ਨੇ ਲਾ ਰਾਤ ਅਤੇ ਉਹਨਾਂ ਮੁੰਡਿਆਂ ਨੇ ਕਿਹੜਾ ਵੀ ਹੋਣਾ ਵੀ ਉੱਥੇ ਦੇਸ਼ ਨੂੰ ਹੈਂ ਉਹ ਫੜ ਕੇ ਉਹ ਮੁੰਡਾ ਵਕੀਲ ਬਹਾਨਾ ਲੱਭ ਕੇ ਉਹਨੂੰ ਅੰਦਰ ਦੇ ਦਿੱਤਾ ਉਹਨਾਂ ਨੇ ਅਤੇ ਦੂਜੇ ਨੂੰ ਇਹ ਲੱਭਣ ਵਾਸਤੇ ਤਿਆਰ ਬੈਠੇ ਹੋਏ ਨੇ ਵੀ ਪਤਲ ਨਿਕਲ ਇਹ ਜਿੰਨਾ ਸ਼ਾਂਤਮਈ ਅੰਦੋਲਨ ਰਿਹਾ ਮੈਂ ਹਮੇਸ਼ਾ ਵੇਖਿਆ ਕਈ ਅੰਦੋਲਨ ਜਿਹੜੇ ਇੰਡੀਆ ਦੇ ਵਿੱਚ ਹੋਏ ਨੇ ਸਿੱਖਾਂ ਤੋਂ ਇਲਾਵਾ ਸਾਰਿਆਂ ਦੇ ਵਿੱਚ ਹਿੰਸਾ ਹੁੰਦੀ ਖਤਰਿਆਂ ਵੀ ਹੁੰਦਾ ਬਿਲਕੁਲ ਔਰ ਸੜ ਫੂਕ ਵੀ ਹੁੰਦੀ ਹੈ ਇਹ ਪ੍ਰੋਪਰਟੀ ਦਾ ਨੁਕਸਾਨ ਹੁੰਦਾ ਇੱਕ ਕਿਸਾਨ ਅੰਦੋਲਨ ਸਿੱਖਾਂ ਦਾ ਆਇਆ ਜਿਹੜਾ ਪੰਜਾਬ ਦੀ ਧਰਤ ਨੌਜਵਾਨ ਆਇਆ ਅਤੇ ਹੁਣ ਤਾਂ ਸਾਰੇ ਹੋ ਗਿਆ ਜਿਨ੍ਹਾਂ ਨੇ ਤੱਕ ਸ਼ਾਂਤਮਈ ਰੱਖਿਆ ਸਿਰਫ ਆਪਣੇ ਬੰਦੇ ਮਰਵਾਏ ਆ ਉੱਥੇ ਲਾਲ ਕਿਲ੍ਹੇ 'ਤੇ ਮੁੰਡਾ ਨਵਰੀਤ ਬੱਚਾ ਨੌਜਵਾਨ ਮਾਰਿਆ ਗਿਆ ਜੇ 10 ਦਿਨ ਦੇ ਵਿਆਹ ਨੂੰ ਹੋਏ ਪੁਲਿਸ ਨੇ ਗੋਲੀ ਮਾਰੀ ਉਹਦੇ ਮੱਥੇ ਉਹਦੇ ਸਿਰ 'ਚ ਗੋਲੀ ਮਾਰੀ ਹੈ ਔਰ 250 ਜਿਹੜੇ ਸਾਡੇ ਨੌ ਕਿਸਾਨ ਆ ਉਹ ਅਜੇ ਤੱਕ ਹੁਣ ਸ਼ਹੀਦ ਹੋ ਚੁੱਕੇ ਨੇ ਹੁਣ ਸ਼ਹੀਦ ਹੋ ਚੁੱਕੇ ਅਤੇ ਉਹ ਪ੍ਰਧਾਨ ਮੰਤਰੀ ਦੇ ਉਹਦੀ ਅੱਖਾਂ ਚੁੱਕ ਵੀ ਹੰਝੂ ਨਹੀਂ ਆ ਵਿਦਿਆਗੀ ਲੈਣ ਵਾਲੇ ਵਾਸਤੇ ਪਈ ਜਾਂਦਾ ਦੇਸ਼ ਦਾ ਰਾਜੇ ਦੀ ਨਿਸ਼ਾਨੀ ਇਹ ਨਹੀਂ ਹੁੰਦੀ ਰਾਜੇ ਨਿਸ਼ਾਨੀ ਹੁੰਦੀ ਹੈ ਕਿ ਮੇਰੀ ਪਰਜਾ ਨੂੰ ਕੋਈ ਤਕਲੀਫ ਹੈ ਜੇ ਮੇਰਾ ਕੋਈ ਕਾਨੂੰਨ ਬਣਿਆ ਮੇਰੀ ਪਰਜਾ ਨੂੰ ਦੇ ਅਨੁਸਾਰ ਨਹੀਂ ਹੈ ਤਾਂ ਮੈਨੂੰ ਰੱਦ ਕਰਦਾ ਪਿਆ ਰਿਜੈਕਟ ਕਰਦਾ ਪਿਆ ਵੀ ਨਹੀਂ ਬਈ ਜੇ ਮੇਰੇ ਲੋਕ ਨੇ ਮੇਰੇ ਦੇਸ਼ ਦੇ ਮੇਰੇ ਦੇਸ਼ ਦੇ ਵਾਸੀ ਨੇ ਮੇਰੇ ਦੇਸ਼ ਦੀਆਂ ਬਾਹਾਂ ਨੇ ਇਹ ਦੇਸ਼ ਦੇ ਰਖਵਾਲੇ ਨੇ ਇਸ ਕਰਕੇ ਆਪਾਂ ਇਹਨਾਂ ਦੀ ਗੱਲ ਨੂੰ ਸੁਣਨਾ ਅਤੇ ਉੱਥੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਆ ਉਹ ਜਿਹੜਾ ਕੋਈ ਹੱਕ ਦੀ ਗੱਲ ਕਰਦਾ ਉਹਨੇ ਚੁੱਕਿਆ ਜੀ ਇਹ ਇਹ ਦੇਸ਼ ਧਰੋਹੀ ਆ ਜੀ ਇਹ ਇਹ ਫਲਾਣਾ ਜੀ ਅੱਜ ਕੱਲ੍ਹ ਮੈਂ ਕਹਿੰਦਾ ਜਦੋਂ ਰਾਜ ਹੀ ਗੁੰਡੇ ਚਲਾ ਰਹੇ ਦਿਮਾਗ ਚਲਾ ਰਹੇ ਨਾ ਜਿਹੜੇ ਦੇਸ਼ ਦੇ ਦੁਸ਼ਮਣ ਉਹ ਰਾਜ ਚਲਾ ਰਹੇ ਨਾ ਅਸਲ ਵਿੱਚ ਭਾਈ ਸਾਹਿਬ ਜੀ ਮੇਰਾ ਅਗਲਾ ਸਵਾਲ ਹੈ ਮੀਡੀਆ ਦੇ ਸੰਬੰਧ ਦੇ ਵਿੱਚ ਤੁਸੀਂ ਭਾਰਤ ਦੇ ਇਲੈਕਟ੍ਰੋਨਿਕ ਮੀਡੀਆ ਨੂੰ ਕਿਸ ਤਰ੍ਹਾਂ ਵੇਖਦੇ ਹੋ ਉਹਦਾ ਕੀ ਰੋਲ ਰਿਹਾ ਇਸ ਸਾਰੇ ਸੰਘਰਸ਼ ਦੇ ਵਿੱਚ ਹੁਣ ਤੱਕ ਦਾ ਉਹਦਾ ਕੀ ਫਰਜ਼ ਬਣਦਾ ਸੀ ਅਤੇ ਉਹਨੇ ਕਿਸ ਤਰ੍ਹਾਂ ਸਾਰਾ ਰੋਲ ਨਿਭਾਇਆ ਗੱਲ ਇਹ ਵੀ ਆਮ ਲੋਕ ਪਤਾ ਕਹਿੰਦੇ ਨੇ ਯਾਰ ਇਹ ਤਾਂ ਬੰਦਾ ਕੁੱਤਾ ਹੈ ਪਰ ਕੁੱਤੇ ਵਫ਼ਾਦਾਰ ਹੁੰਦੀ ਬਿਲਕੁਲ ਜੀ ਕੁੱਤਾ ਇੱਕ ਵਫ਼ਾਦਾਰ ਜਾਨਵਰ ਹੈ ਮੇਰਾ ਖਿਆਲ ਹੈ ਵੀ ਜਾਨਵਰਾਂ ਦਾ ਜੇ ਖੋਤਾ ਕਹੀਏ ਨਾ ਖੋਤਾ ਵੀ ਕਈ ਕੰਮ ਆ ਜਾਂਦਾ ਇਹਨੂੰ ਕੀ ਕਹੀਏ ਇਹਨਾਂ ਮੈਂ ਕਦੇ ਸੋਚਣਾ ਕਿ ਯਾਰ ਜਿਹੜਾ ਮੀਡੀਆ ਵਾਲੇ ਨੇ ਸਾਡੇ ਭਾਰਤ ਦੇ ਮੀਡੀਆ ਵਾਲੇ ਇਹਨਾਂ ਨੂੰ ਰਾਤ ਨੀਂਦ ਆਕਦਾ ਜਾਂਦੀ ਹੈ
ਅਤੇ ਸੌਂਕ ਤਾਂ ਜਾਂਦੇ ਨੇ। ਇਹਨਾਂ ਦੀ ਜ਼ਮੀਰ ਇੰਨੀ ਮਰ ਚੁੱਕੀ ਹੈ, ਇਹ ਤਾਂ ਤੁਰੇ ਫਿਰਦੀਆਂ ਲਾਸ਼ਾਂ ਨੇ, ਇਹ ਕੋਈ ਸ਼ਰਮ ਦੀ ਹੱਦ ਹੁੰਦੀ। ਇੱਕ ਕਿਸਾਨ ਜਿਹੜਾ ਹੈ ਉਹ ਮਰ ਰਿਹਾ, ਉਹ ਇੰਨੀ ਠੰਡ ਦੇ ਵਿੱਚ ਇੰਨੀ ਤਪੱਸਿਆ ਕਰ ਰਿਹਾ, ਬਜ਼ੁਰਗਾਂ ਦੀ ਮੌਤ ਹੋ ਰਹੀ ਹੈ ਉੱਥੇ, ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਮੀਡੀਆ ਇੱਕੋ ਗੱਲ ਜੀ, ਇਹ ਨਕਸਲਵਾਦੀ, ਇਹਨੇ ਨਕਸਲਵਾਦੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਦੋਸ਼ਤਰ ਦੇਸ਼ਤਰ ਹੋਈ ਹੈ ਜੀ, ਇਹ ਇਹ ਜਹਾਦ ਕਰਨ ਵਾਲੇ ਆ ਗਏ ਜੀ, ਇਹ ਫੰਡਿੰਗ ਵਾਲੇ, ਇਹ ਜਿੰਨੇ ਬੈਠੇ ਨੇ, ਇਹ ਜਿਹੜੀ ਸਰਕਾਰ ਹੈ ਇਹਨਾਂ ਨੂੰ ਫੰਡਿੰਗ ਹੀ ਕਰਦੇ ਨੇ ਅਡਾਨੀ ਤੋਂ ਅੰਬਾਨੀ, ਜਿਹਨਾਂ ਨੂੰ ਸਾਰੇ ਸਾਰੇ ਕੋਪਰੇਟ ਕਰਾਉਣੇ, ਇਹਨੇ ਜਿੰਨੇ ਹੀ ਸਰਕਾਰੀ ਅਦਾਰੇ ਆ ਸਾਰਿਆਂ ਨੂੰ ਵੇਚ ਰਹੇ ਆ, ਲੋਕਾਂ ਦੇ ਹੱਕਾਂ ਦੇ ਉੱਤੇ, ਲੋਕਾਂ ਦਾ ਜਿਹੜਾ ਡਾਕਾ ਮਾਰਿਆ ਜਾ ਰਿਹਾ, ਲੋਕਾਂ ਨੂੰ ਨੌਕਰੀਆਂ ਮਿਲਣੀਆਂ ਜੀ ਲੋਕਾਂ ਨੂੰ, ਉਹ ਸਾਰੇ ਅਦਾਰੇ ਨੂੰ ਵੇਚ ਰਹੇ ਆ, ਅਤੇ ਜਿਹੜੀ ਫੰਡਿੰਗ ਇਹਨਾਂ ਨੂੰ ਬਾਹਰੋਂ ਹੁੰਦੀ ਉਹ ਕਿੱਥੋਂ ਹੁੰਦੀ। ਮਤਲਬ ਕਿ ਜੇ ਕਿਸੇ ਨੇ ਕੋਈ 10 ਰੁਪਏ 50 ਰੁਪਈਏ ਉਹਨਾਂ ਨੂੰ ਕਿਤੇ ਰੋਟੀ ਖਵਾ ਦਿੱਤੀ, ਖਾਲਸਾ ਵਾਲੇ ਜਿਹੜੇ ਸਾਡੇ, ਉਹਨਾਂ ਕਦੇ ਹਿੰਦੂ ਵੇਖਿਆ, ਮੁਸਲਮਾਨ ਵੇਖਿਆ, ਸੀਰੀਆ ਵਿੱਚ ਵੱਧਦੀਆਂ ਗੋਲੀਆਂ, ਗੋਲੀਆਂ ਦੇ ਵਿੱਚ ਉੱਥੇ ਰਵੀ ਸਿੰਘ ਹੁਣ ਯਾਦ ਉੱਥੇ ਦੁਨੀਆਂ ਦੇ ਦੇਸ਼ ਨੇ ਦੇਖਿਆ ਕਿ ਇੱਥੇ ਅਸੀਂ ਜਾ ਰਹੇ ਹਾਂ, ਅਤੇ ਉਹ ਇੱਕ ਸ਼ਾਂਤੀ ਦਾ ਪੁਜਾਰੀ, ਸ਼ਾਂਤੀ ਦਾ ਮਸੀਹਾ ਹੈ, ਅਤੇ ਇੱਕ ਗੁਰਮਤ ਦਾ ਫਲਸਫਾ ਲੈ ਕੇ ਉਹ ਤੁਰਿਆ ਹੋਇਆ, ਅਤੇ ਉਹ ਬੰਦੇ ਨੇ ਕਦੇ ਫਲੱਡ ਆ ਜੇ, ਹੜ੍ਹ ਆ ਜੇ, ਕਿਤੇ ਦੇਖਿਆ ਜਿੱਥੇ ਕਿਤੇ ਮੁਸੀਬਤ ਆ ਜਾਏ, ਭਾਰਤ ਵੀ ਜਾਏ, ਉਹਨਾਂ ਦਾ ਵੀ ਉਹਨੇ ਅੱਤਵਾਦੀ ਨਾਲ ਕਹਿ ਦਿੱਤਾ। ਮੇਰੇ ਕਹਿਣ ਤੋਂ ਭਾਵ ਆ ਕਿ ਇਹਨਾਂ ਨੂੰ ਸਾਰੇ ਅੱਤਵਾਦੀ ਦਿਸਦੇ ਨੇ, ਕੋਈ ਖਾਲਸਾ ਨਹੀਂ ਦਿਸਦਾ, ਕੋਈ ਆਪਣਾ ਕੋਈ ਨਕਸਲਵਾਦੀ ਦਿਸਦਾ ਨਾ, ਕੋਈ ਹਰ ਇਹਨਾਂ ਨੂੰ, ਜਿਹੜਾ ਬੰਦਾ ਹੱਕ ਦੀ ਗੱਲ ਕਰੇਗਾ ਉਹ ਸਾਰੇ ਲੋਕ ਜੀ ਦਿਸਦੇ ਨੇ। ਜਿਹੜਾ ਮੀਡੀਆ ਹੈ ਉਹ, ਜਿਹੜਾ ਭਾਰਤ ਦਾ ਮੀਡੀਆ ਹੈ, ਉਹਨੂੰ ਤਾਂ ਮੀਡੀਆ ਕਹਿੰਦੇ ਵੀ ਸ਼ਰਮ ਹੁੰਦੀ ਹੈ। ਮੀਡੀਆ ਲੋਕਤੰਤਰ ਦਾ ਚੌਥਾ ਥੰਮ ਹੁੰਦਾ ਹੈ, ਮੀਡੀਆ ਨੇ ਲੋਕਾਂ ਜਾਗਰਤੀ ਪੈਦਾ ਕਰਨੀ ਹੁੰਦੀ, ਇਹੋ ਮੀਡੀਆ ਜਿਹੜਾ ਆ ਇਹੋ ਅਗਲਾਰਿਆਂ ਨੂੰ ਵੀ ਨਹੀਂ ਪਤਾ ਵੀ ਜਿੱਥੇ ਉੱਥੇ ਘੱਟ ਗਿਣਤੀ 'ਚ ਲੋਕ ਵੱਸਦੇ ਨੇ, ਤੁਸੀਂ ਲੋਕਾਂ ਨੂੰ ਭੜਕਾ ਕੇ ਦੰਗੇ ਕਰਾਉਣਾ ਚਾਹੁੰਦੇ, ਲੋਕਾਂ ਨੂੰ ਮਰਾਉਣਾ ਚਾਹੁੰਦੇ ਹੋ, ਇਹੋ ਰੋਲ ਪਾ ਰਹੇ। ਅੱਜ ਕੱਲ੍ਹ ਮੀਡੀਆ ਦਾ ਇਹੋ ਰੋਲ ਹੀ ਹੈ, ਲੋਕਾਂ ਦਾ ਧਿਆਨ ਹਟਾ ਕੇ, ਅਤੇ ਇੱਦਾਂ ਲੱਗਦਾ ਵੀ ਉਹ ਮੀਡੀਆ ਉਹ ਸਾਰਾ ਖਰੀਦਿਆ ਉਹਨਾਂ ਦਾ, ਅਤੇ ਸਰਕਾਰ ਸਿਰਫ ਉਹ 2 ਪਰਿਵਾਰ ਨੂੰ ਲੱਗਦਾ ਕਿ ਪੂਰੇ ਭਾਰਤ ਨੂੰ ਇਹ ਵੇਚਣਾ ਚਾਹੁੰਦੀਆਂ ਨੇ, ਉਹਨਾਂ ਦਾ ਗੁਲਾਮ ਕਰਨਾ ਚਾਹੁੰਦੀਆਂ ਨੇ, ਅਤੇ ਬਾਕੀ ਲੋਕ ਭੁੱਖੇ ਭੁੱਖ ਮਰੇ ਜੋ ਮਰਜ਼ੀ ਕਰਨ, ਅਤੇ ਉਹਨਾਂ ਦਾ ਗੁਲਾਮ ਬਣ ਗਿਆ। ਕਿਉਂਕਿ ਉਹਨੇ ਰਾਜਵਾਲ ਨੇ ਠੀਕ ਕਿਹਾ ਸੀ ਵੀ ਕਹਿੰਦਾ ਵੀ ਮੈਂ ਆਪ ਸੁਣਿਆ ਕੋਪਰੇਟ ਕਰਾਉਣ ਦੇ ਬੰਦਿਆਂ ਨੂੰ ਗੱਲ ਕਰਦੇ ਹਾਂ, ਉੱਥੇ ਸਰਕਾਰ ਦੇ ਮੰਤਰੀ ਸੀ ਉਹਨੇ ਕਿਹਾ ਸੀ ਵੀ ਜਿਹੜੇ ਕਿਸਾਨ ਆ ਜਦੋਂ ਅਸੀਂ ਉੱਥੇ ਜਾਵਾਂਗੇ ਤੇ ਇਹ ਉੱਥੇ ਮਜ਼ਦੂਰ ਬਣ ਕੇ ਕੰਮ ਕਰਨੇ, ਅਤੇ ਪਿੰਡਾਂ ਚੜ੍ਹ ਕੇ ਸ਼ਹਿਰਾਂ ਚਲਾ ਜਾਣਾ, ਅਤੇ ਸ਼ਹਿਰਾਂ ਚੜ੍ਹ ਮਜ਼ਦੂਰੀ ਕਰਨੀ, ਅਤੇ ਜਾਂ ਸਾਡੇ ਆਪਣੀ ਖੇਤੀ ਦੇ ਵਿੱਚ ਕਿਸਾਨ ਨੂੰ ਗੁਲਾਮ ਬਣਾਉਣ ਦੀ ਜਿਹੜੀ ਨੀਤੀ ਹੈ ਇਹ ਸਰਕਾਰ ਦੀ ਜਿਹੜੀ ਹੈ ਕਦੀ ਪੂਰੀ ਨਹੀਂ ਹੋਣ ਲੱਗੀ, ਕਿਉਂਕਿ ਕਿਸਾਨ ਆਪਣੇ ਹੱਕਾਂ ਵਾਸਤੇ ਜਾਗਰੂਕ ਹੋ ਚੁੱਕਾ, ਬਿਲਕੁਲ, ਔਰ ਮਰ ਸਕਦਾ, ਮਰ ਸਕਦਾ, ਪਰ ਉਹ ਕਿਸੇ ਦਾ ਗੁਲਾਮ ਨਹੀਂ ਪਿਆ ਸਕਦਾ। ਇਹ ਜਿਹੜੀਆਂ ਸਤਰਾਂ ਮੈਂ ਦੁਬਾਰੇ ਦੁਆਰਾ ਦੁਹਰਾ ਰਿਹਾ ਕਿ ਪਿਆਰ ਨਾਲ ਹੀ ਕਰਨ ਗੁਲਾਮੀ, ਠਹਿਰਾ ਮੰਨਣਾ ਕਿਸੇ ਦੀ, ਇਹ ਪਿਆਰ ਨਾਲ ਗੁਲਾਮੀ ਕਰਨ ਵਾਲੇ ਨੇ, ਅਤੇ ਬੜੇ ਬੜੇ ਰਾਜੀ ਹੋਏ, ਬੜੇ ਬੜੇ ਰਾਜ ਨਾਲ ਘੁੰਮਣ ਤਾਂ ਕਿ ਤ੍ਰਿਸ਼ਨਾ ਬੁੱਝੀ। ਇਹ ਤ੍ਰਿਸ਼ਨਾ ਇਹ ਮੋਦੀ ਸਭ ਕਹਿੰਦੇ ਜਿਵੇਂ ਚੌਂਕੀਦਾਰ, ਅਤੇ ਚੌਂਕੀਦਾਰ ਦਾ ਕੰਮ ਹੁੰਦਾ ਪਹਿਰਾ ਦੇਣਾ, ਅਤੇ ਆ ਪਹਿਰਾ ਕਿੱਦਾਂ ਦਾ ਦੇ ਰਿਹਾ ਸਿਰਫ 2 ਪਰਿਵਾਰਾਂ ਦਾ, ਇਹ 2 ਪਰਿਵਾਰਾਂ ਦਾ, ਅਤੇ ਬਾਕੀ ਤਾਂ ਸਾਰਾ ਮਾਰਿਆ। ਅਤੇ ਮੈਂ ਕਿ ਚੌਂਕੀਦਾਰ ਜਿਹੜਾ ਆ ਉਹਨੂੰ ਲੱਗਦਾ ਵੀ ਉਹ ਨੌਕਰ ਬਣ ਗਿਆ, ਚੌਂਕੀਦਾਰ ਹੀ ਚੌਂਕੀਦਾਰ ਹੀ ਹੋ ਰਹੇ ਆ, ਇਹ 2 ਪਰਿਵਾਰਾਂ ਦਾ ਪਹਿਰਾ ਦੇ ਰਿਹਾ, ਵੀ ਉਹਨਾਂ ਨੂੰ ਆਵਾਜ਼ ਨਹੀਂ ਚਾਹੀਦੀ, ਬਾਕੀ ਭਾਵੇਂ ਸਾਰੇ ਲੋਕ ਮਰ ਜਾਣ। ਇਸ ਕਰਕੇ ਰਾਜੇ ਜਿਹੜੇ ਨੇ ਉਹ ਆਪਣੀ ਵਫਾਦਾਰੀ ਨਿਭਾਉਣ, ਲੋਕਾਂ ਨੇ ਬਣਾਏ ਹੁੰਦੇ, ਲੋਕਾਂ ਨੇ ਵੋਟ ਕੀਤੀ। ਭਾਈ ਸਾਹਿਬ ਮੇਰਾ ਅਖੀਰਲਾ ਸਵਾਲ ਹੈ ਕਿ ਇਸ ਸਾਰੇ ਸੰਘਰਸ਼ ਦੇ ਵਿੱਚ ਜੋ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ ਉਹਨਾਂ ਦੇ ਪ੍ਰਧਾਨ ਜੋ ਮਨਜਿੰਦਰ ਸਿੰਘ ਸਿਰਸਾ ਜੀ ਹਨ, ਉਹਨਾਂ ਦੇ ਰੋਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਨੇ ਜਿਸ ਤਰ੍ਹਾਂ ਆਪਣਾ ਯੋਗਦਾਨ ਪਾਇਆ ਉਸਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਜੋ ਗੱਲ ਹੈ ਕਿ ਮਨਜਿੰਦਰ ਸਿੰਘ ਸਿਰਸਾ ਦਾ ਜਿਹੜਾ ਰੋਲ ਹੈ ਨਾ ਦਿੱਲੀ ਬਦਲ ਪੰਡਿਤ ਦੇ ਪ੍ਰਧਾਨ ਦਾ, ਉਹ ਸਲਾਹਣਯੋਗ ਹੈ ਇਸ ਟਾਈਮ ਦੇ ਉੱਤੇ, ਬਿਲਕੁਲ, ਕਿਉਂਕਿ ਉਹ ਕਿਸਾਨਾਂ ਦੇ ਅੰਦੋਲਨ 'ਚ ਪੂਰੀ ਮਦਦ ਕਰ ਰਿਹਾ ਹੈ, ਅਤੇ ਜਿੱਥੇ ਜਿੱਥੇ ਇਹ ਝੂਠੇ ਪਰਚੇ ਦਰਜ ਕਰਕੇ, ਕਿਉਂਕਿ ਉਹਨਾਂ ਬਜ਼ੁਰਗਾਂ ਨੇ ਕਿਹਾ ਜਿਹੜੇ ਪੁਲਿਸ ਵਾਲੇ ਨੂੰ ਅਸੀਂ ਰੋਟੀ ਖਵਾਉਂਦੇ ਸੀ ਇਹਨਾਂ ਸਾਨੂੰ ਕੁੱਟਿਆ, ਸਾਨੂੰ ਬਹੁਤ ਮਾਰਿਆ, ਸਾਡੀਆਂ ਪੱਗਾਂ ਲਾਈਆਂ, ਸਾਡੀਆਂ ਦਾੜੀਆਂ ਪੁੱਟੀਆਂ, ਸਾਨੂੰ ਅਜੇ ਵੀ ਉਦੋਂ ਦੇ ਜਦੋਂ ਦੇ ਲਾਲ ਕਿਲੇ ਦੀ ਗੱਲ ਹੋਈ ਹੈ ਬਹੁਤ ਜਣੇ ਅੰਦਰ ਨਾਲ ਜੀ, ਅਤੇ ਉਹਨੇ ਕਾਫੀ ਜਿਹੜਾ ਹੈ ਮਨਜਿੰਦਰ ਸਿਰਸਾ ਵਕੀਲ ਕਰਕੇ, ਮੈਂ ਉਹਨੇ ਦੀਪ ਸਿੱਧੂ ਦੇ ਮਸਲੇ 'ਚ ਉਹਨੂੰ ਕਿਹਾ ਵੀ ਅਸੀਂ ਇਹਦੇ ਨਾਲ ਹਾਂ, ਵੱਖਰੀ ਗੱਲ ਹੈ ਵੀ ਅਕਾਲੀ ਦਲ ਨੇ ਰਿਪੀਟ ਕਰ ਲਈ ਆ, ਅਤੇ ਦੀਪ ਸਿੱਧੂ ਤਾਂ ਵੈਸੇ ਆ ਖੁਦ ਹੀ ਵਕੀਲ ਆ, ਉਹ ਆਪਣਾ ਕੇਸ ਲੜੇਗਾ, ਪਰ ਅਕਾਲੀ ਦਾ ਨਾ ਉਹ ਭਾਵੇਂ ਸਾਰਾ ਪਰਿਵਾਰ ਵਕੀਲ ਹੈ, ਪਰ ਗੱਲ ਇਹ ਵੀ ਸਰਕਾਰਾਂ ਜਿਹੜੀਆਂ ਨਾ ਉੱਥੇ ਜੱਜ ਵੀ ਵਿਕਾਊ ਹੈ, ਉੱਥੇ ਪਤਾ ਕਿ ਦਬਾਅ ਬਣ ਜਾਣਾ, ਛੱਡਣਾ ਤਾਂ ਨਹੀਂ ਮਰਜ਼ੀ ਨਾਲ ਹੁੰਦਾ, ਪਰ ਫਿਰ ਵੀ ਮਨਜਿੰਦਰ ਸਿੰਘ ਸਿਰਸਾ ਬਹੁਤ ਕੋਸ਼ਿਸ਼ ਕਰ ਰਿਹਾ ਉਹ, ਇਹ ਮਤਲਬ ਕਿ ਜਿਹੜਾ ਜਿਹੜਾ ਦੇ ਕੇਸ ਨਾਲ ਲੜ ਕੇ ਉਹਨਾਂ ਨੂੰ ਵਕੀਲ ਦੇ ਕੇ ਕੁਝ ਮਦਦ ਕਰਕੇ, ਅਤੇ ਮੇਰਾ ਖਿਆਲ ਹੈ ਵੀ ਇਹੋ ਜਿਹੇ ਉਹਦਾ ਬਹੁਤ ਵਧੀਆ ਸਲਾਹਣਯੋਗ ਰੋਲ ਹੈ, ਔਰ ਇੱਦਾਂ ਹੀ ਸਾਨੂੰ ਦੂਸਰੇ ਅਦਾਰਿਆਂ ਨੂੰ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ।
सोचना चाहिए क्योंकि दिल्ली कमेटी का जल्द प्रधान था बोर्ड बहुत ही भाई साहब जी का बहुत बहुत धन्यवाद तुम अपने इन्ने वधिया विचार साढ़े दर्शकों के सामने रखे। दर्शको अज का प्रोग्राम इतनी समाप्त है, आस करते हैं कि तुम्हें यह प्रोग्राम वधिया लगा होगा। असी अगे तो फिर गुरमत फलसफा प्रोग्राम के राही फिर आप जी की गुजारिश हाजिर होवे। इस तो बाद हूँ सू इजाजत दो ता जो असं अगला प्रोग्राम लैके पहुँचीए। वाहेगुरू जी का खालसा वाहेगुरू जी की फतेह।